ਬੀਪੀਸੀ ਮੈਂਬਰ ਗਗਨਦੀਪ ਸਿੰਘ ਜਲਾਲਪੁਰ ਲੋਕ ਸਭਾ ਹਲਕਾ ਪਟਿਆਲਾ ਤੋਂ ਯੂਥ ਕਾਂਗਰਸ ਦੇ ਪ੍ਰਧਾਨ ਗੁਰਦੀਪ ਸਿੰਘ ਉਟਸਰ ਅਤੇ ਬਲਜੀਤ ਸਿੰਘ ਗਿੱਲ MC ਰਚਨਾ ਰਾਮ ਮੁਸ਼ਤਾਕ ਅਲੀ ਨੇ 17 ਦਸੰਬਰ ਨੂੰ ਹੋਣ ਵਾਲੀਆਂ ਨਗਰ ਪੰਚਾਇਤ ਦੀਆਂ ਚੋਣਾਂ ਦੇ ਲਈ ਵਾਰਡ ਨੰਬਰ 4 ਤੋਂ ਕਾਂਗਰਸ ਦੀ ਉਮੀਦਵਾਰ ਪੁਸ਼ਪਾ ਦੇਵੀ ਅਤੇ ਵਾਰਡ ਨੰਬਰ 8 ਤੋਂ ਪਰਮਜੀਤ ਸਿੰਘ ਮੱਟੂ ਅਤੇ ਵਾਰਡ ਨੰਬਰ 9 ਤੋਂ ਉਮੀਦਵਾਰ ਅਨੁਰਾਧਾ ਦੇ ਦਫ਼ਤਰਾਂ ਦਾ ਉਦਘਾਟਨ ਕੀਤਾ ਅਤੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕੀਤਾ ਗਿਆ। ਪੀਪੀਸੀ ਮੈਂਬਰ ਗਗਨਦੀਪ ਸਿੰਘ ਜਲਾਲਪੁਰ ਨੇ ਕਿਹਾ ਕਿ ਅਕਾਲੀਆਂ ਦੇ ਵਿਕਾਸ ਵਿਰੋਧੀ ਰਵੱਈਏ ਤੋਂ ਤੰਗ ਆ ਕੇ ਘਨੌਰ ਦੇ ਲੋਕਾਂ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਸਬਕ ਸਿਖਾਇਆ ਸੀ। ਜਲਾਲਪੁਰ ਨੇ ਕਿਹਾ ਕਿ ਪਿਛਲੀਆਂ ਚੋਣਾਂ ਦੀ ਕਾਰਗੁਜ਼ਾਰੀ ਤੋਂ ਡਰਦਿਆਂ ਅਕਾਲੀਆਂ ਨੇ ਘਨੌਰ ਦੇ ਵਿੱਚ ਗੰਦੀ ਰਾਜਨੀਤੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਘਨੌਰ ਦੇ ਵਸਨੀਕਾਂ ਦੀ ਸੁਰੱਖਿਆ ਦੇ ਨਾਲ ਕਿਸੇ ਨੂੰ ਵੀ ਖਿਲਵਾੜ ਕਰਨ ਦੀ ਇਜਾਜ਼ਤ ਨਹੀਂ ਦੇਵੇ ਅਤੇ ਅਕਾਲੀ ਵਰਕਰਾਂ ਨੂੰ 2012 ਦੀਆਂ ਚੋਣਾਂ ਵਾਂਗ ਕਾਨੂੰਨ ਵਿਵਸਥਾ ਵਿਗਾੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਔਰ ਤੋਂ ਕੈਮਰਾਮੈਨ ਅਭਿਸ਼ੇਕ ਸੂਦ ਦੇ ਨਾਲ ਬਿਊਰੋ ਚੀਫ ਪਾਰਸ ਸੂਦ ਅਜਾਦ TV ਨੇ। ਅੱਜ ਅਸੀਂ ਵਾਰਡ ਨੰਬਰ 4, ਵਾਰਡ ਨੰਬਰ 8 ਅਤੇ ਦਫ਼ਤਰਾਂ ਦਾ ਉਦਘਾਟਨ ਕਰ ਰਹੇ ਹਾਂ। ਇਹ ਉਦਘਾਟਨ ਜਿਹੜਾ ਹੈਗਾ ਅਸੀਂ ਇਕੱਲੇ ਦਫ਼ਤਰਾਂ ਦਾ ਨਹੀਂ, ਘਨੌਰ ਦੇ ਡਿਵੈਲਪਮੈਂਟ ਦਾ, ਘਨੌਰ ਦੇ ਲੋਕਾਂ ਲਈ ਜਿੰਨੀਆਂ ਸਹੂਲਤਾਂ ਅਸੀਂ ਘਨੌਰ ਵਾਸੀਆਂ ਨੂੰ ਦੇਣੀਆਂ ਨੇ ਜਿਨ੍ਹਾਂ ਤੋਂ ਉਹ ਪਿਛਲੇ ਕਈ ਸਾਲਾਂ ਦੇ ਵਿੱਚ ਵਾਂਝੇ ਰਹੇ ਹੈ, ਪਿਛਲੀਆਂ ਸਰਕਾਰਾਂ ਦੇ ਨਾਲ ਬਿਲਕੁਲ ਵਾਂਝੇ ਰਹੇ ਹੈ, ਉਹ ਸਹੂਲਤਾਂ ਜਿਹੜੀਆਂ ਅਸੀਂ ਦੇਣੀਆਂ ਨੇ ਉਹਨਾਂ ਚੀਜ਼ਾਂ ਦਾ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ। ਅਤੇ ਜਿਹੜਾ ਵਾਰ ਵਾਰ ਮੀਡੀਆ ਦੇ ਵਿੱਚ ਆ ਕੇ ਸਾਡੇ ਅਕਾਲੀ ਦਲ ਦੇ ਨੇਤਾ ਵਾਰ ਵਾਰ ਕਹਿ ਰਹੇ ਆ ਜੀ ਦਹਿਸ਼ਤ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ, ਉਹਨਾਂ ਨੂੰ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਕਿ ਦਹਿਸ਼ਤ ਦਾ ਮਾਹੌਲ ਪੈਦਾ ਕਿਹਨੇ ਕੀਤਾ ਹੈ? ਪਿਛਲੀ ਇਲੈਕਸ਼ਨ ਦੇ ਵਿੱਚ ਜੋ ਤਸ਼ੱਦਤ ਉਹਨਾਂ ਨੇ ਸਾਡੇ ਇਹਨਾਂ 11 ਵਾਰਡਾਂ ਦੇ ਵਿੱਚ ਕੀਤੀ ਸੀ, MLA ਸਾਹਿਬ ਸਮੇਤ 11 ਜਿਹੜੇ ਸਾਡੇ MC ਖੜ੍ਹੇ ਹੋਏ ਸੀ ਅਤੇ 19 ਬੰਦੇ ਹੋਰ ਉਹਨਾਂ 'ਤੇ ਜਿਹੜਾ ਮੁਕੱਦਮਾ ਅੱਜ ਵੀ ਚੱਲ ਰਿਹਾ, ਝੂਠਾ ਮੁਕੱਦਮਾ ਵੀ ਵਰਦੀਆਂ ਪਾੜੀਆਂ ਨੇ ਅਤੇ ਤਿੱਖੇ ਚਾਕੂ ਮਾਰੇ ਨੇ, 9 ਮਾਰ ਕੇ ਇਹਨਾਂ ਨੇ ਤਿੱਖੇ ਚਾਕੂਆਂ ਦੇ ਪਰਚੇ ਦਰਜ ਕਰਾਏ ਸੀ। ਅੱਜ ਉਹ ਲੋਕ ਕਹਿ ਰਹੇ ਆ ਵੀ ਸਾਨੂੰ ਦਹਿਸ਼ਤ ਮਹਿਸੂਸ ਹੋ ਰਹੀ ਹੈ। ਲੋਕਾਂ ਨੂੰ ਪੁੱਛੋ ਜਾ ਕੇ ਕਿਸੇ ਬੰਦੇ ਨੂੰ ਦਹਿਸ਼ਤ ਮਹਿਸੂਸ ਹੁੰਦੀ ਹੈ? ਦਹਿਸ਼ਤ ਇਹਨਾਂ ਨੂੰ ਵਾਕਈ ਮਹਿਸੂਸ ਹੋਣੀ ਹੈ ਲੋਕਾਂ ਨੇ। ਅਸੀਂ ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਹਾਂ ਵੀ ਅਸੀਂ ਸਾਡੇ ਰਾਜ ਦੇ ਵਿੱਚ ਘਨੌਰ ਵਾਸੀ ਦੇ ਕਿਸੇ ਦੇ ਵੀ ਇੱਕ ਖਰੋਂਚ ਵੀ ਬਰਦਾਸ਼ਤ ਨਹੀਂ ਕਰਾਂਗੇ। ਜੇ ਇਹਨਾਂ ਨੇ ਆ ਕੇ ਕਿਸੇ ਨਾਲ ਪੰਗਾ ਲਿੱਤਾ ਤੇ ਚਾਹੇ ਉਹ ਸਾਡੀ ਪਾਰਟੀ ਦਾ ਹੋਵੇ, ਚਾਹੇ ਉਹ ਕਿਸੇ ਹੋਰ ਪਾਰਟੀ ਦਾ ਬੰਦਾ ਹੋਵੇ, ਉਹਦੇ ਖਿਲਾਫ ਸਖ਼ਤ ਤੋਂ ਸਖ਼ਤ ਅਸੀਂ ਐਕਸ਼ਨ ਲਵਾਂਗੇ। ਇਹ ਪੂਰੀ MLA ਸਾਹਿਬ ਨੇ ਸਾਨੂੰ ਕਿਹਾ ਤੇ MLA ਸਾਹਿਬ ਨੇ ਹਰ ਬੰਦੇ ਨੂੰ ਇੱਕ ਗੱਲ ਕਹੀ ਹੈ, ਜਿਹੜੀ ਇਲੈਕਸ਼ਨ ਹੋਣੀ ਹੈ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਹੋਊਗੀ। ਮੈਂ ਵਾਰ ਵਾਰ ਹੱਥ ਜੋੜ ਕੇ ਦੂਜੀ ਪਾਰਟੀਆਂ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਸਾਡੇ ਬੰਦੇ ਪਹਿਲ ਨਹੀਂ ਕਰਨਗੇ, ਕਿਸੇ ਨੇ ਆ ਕੇ ਕਿਸੇ ਸਾਡੇ ਕਿਸੇ ਬੰਦੇ ਨਾਲ ਪੰਗਾ ਨਾ ਲਿਓ, ਤਾਂ ਕਿ ਸਾਡੇ ਘਨੌਰ ਦੇ ਵਿੱਚ ਸਿਰਫ ਇੱਕ ਜਿਹੜੀ ਰਾਜਨੀਤਿਕ ਜਿਹੜੀ ਹੈਗੀ ਹੈ ਉਸ 'ਚ ਉੱਪਰ ਉੱਠਣ ਲਈ ਸਾਡੇ ਘਨੌਰ ਵਾਸੀਆਂ ਨੂੰ ਦੀ ਢਾਲ ਨਾ ਲਿਓ, ਉਹਨਾਂ ਨੂੰ ਕੁੱਟ ਕੁੱਟ ਕੇ ਆਪਣੀ ਰਾਜਨੀਤੀ ਨਾ ਕਰਿਓ। ਸੋ ਡਟ ਕੇ ਮੁਕਾਬਲਾ ਕਰੋ, ਅਸੀਂ ਵੀ ਮੁਕਾਬਲਾ ਕਰ ਰਹੇ ਹਾਂ, ਤੁਸੀਂ ਡਰੋ ਨਾ, ਅਸੀਂ ਵੀ ਨਹੀਂ ਡਰਦੇ। ਤੁਹਾਨੂੰ ਮੈਨੂੰ ਪਤਾ ਹੈ ਤੁਹਾਨੂੰ ਦਹਿਸ਼ਤ ਮਹਿਸੂਸ ਹੁੰਦੀ ਹੈ ਵੀ ਤੁਹਾਨੂੰ ਹਰ ਵਾਰਡ ਦੇ ਵਿੱਚੋਂ 50-50 ਵੋਟਾਂ ਪਈਆਂ ਨੇ। ਸੋ ਬਿਲਕੁਲ ਡਰੋ ਨਾ, ਆ ਕੇ ਲੋਕਾਂ ਕੋਲ ਤੁਸੀਂ ਜਾਓ, ਲੋਕਾਂ ਕੋਲ ਅਸੀਂ ਜਾਵਾਂਗੇ, ਜਿਹਨੂੰ ਲੋਕ ਚੁਣ ਲੈਣਗੇ ਉਹ ਕਮੇਟੀ ਬਣਾ ਲਏਗਾ। ਸੋ ਪੂਰਾ ਡਟ ਕੇ ਮੁਕਾਬਲਾ ਲੜੋ, ਇਹ ਚੀਜ਼ ਵਾਰ ਵਾਰ ਲੋਕਾਂ ਨੂੰ ਨਾ ਕਹੋ ਕਿ ਦਹਿਸ਼ਤ ਦਾ ਮਾਹੌਲ ਹੈ, ਦਹਿਸ਼ਤ। ਮੈਂ ਪਰਮਜੀਤ ਸਿੰਘ ਮੱਟੂ, ਜਿਹਨਾਂ ਨੂੰ ਕਾਂਗਰਸ ਦੀ ਟਿਕਟ ਦਿੱਤੀ ਗਈ ਹੈ, ਅਤੇ ਤਕਰੀਬਨ MLA ਸਾਹਿਬ ਦੇ ਸਾਡੇ ਤੋਂ ਇਹੀ ਉਮੀਦ ਹੈ ਕਿ ਅਸੀਂ ਇਹ ਵਾਰਡ ਦੀ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈਏ। ਅਤੇ ਜਿਹੜੀ ਟਿਕਟਾਂ ਦਿੱਤੀ ਗਈਆਂ ਹਨ ਇਹ ਸਾਰੇ ਹੀ ਇਮਾਨਦਾਰ ਬੰਦਿਆਂ ਨੂੰ ਦਿੱਤੀਆਂ ਗਈਆਂ ਹਨ, ਅਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਦੋਂ ਅਸੀਂ MC ਬਣੀਏ ਤਾਂ ਆਪਣੀ ਵਾਰਡ ਦਾ ਵੱਧ ਤੋਂ ਵੱਧ ਵਿਕਾਸ ਦੇ ਕੰਮ ਕਰਾ ਸਕੀਏ।
ਕਿਉਂਕਿ ਜੋ ਪਹਿਲਾਂ ਪੂਰੇ 10 ਸਾਲਾਂ 'ਚ ਬੁਰਾ ਹਾਲ ਹੋਇਆ ਪਿਆ ਹੈ ਘਨੌਰ ਦਾ, ਅਸੀਂ ਉਹਦੀ ਸਾਰੀ ਚੰਗੀ ਤਰ੍ਹਾਂ ਸਫਾਈ ਕਰਾ ਸਕੀਏ ਅਤੇ ਗਲੀਆਂ ਨਾਲੀਆਂ ਜੋ ਵੀ ਹੈ ਉਹ ਸਾਰਾ ਚੰਗੀ ਤਰ੍ਹਾਂ ਕਰਾ ਸਕੀਏ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ MLA ਸਾਹਿਬ ਦੀ ਅਸੀਂ ਜੋ ਉਹਨਾਂ ਨੇ ਸਾਡੇ ਤੋਂ ਉਮੀਦਾਂ ਰੱਖੀਆਂ ਹਨ ਉਹ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਇਹ ਸੀਟ ਜਿਤਾ ਕੇ ਕਾਮਯਾਬ ਕਰੀਏ। ਮੇਰੇ ਮਾਤਾ ਜੀ ਸ਼੍ਰੀਮਤੀ ਪੁਸ਼ਪਾ ਦੇਵੀ ਵਾਰਡ ਨੰਬਰ 4 ਤੋਂ ਕਾਂਗਰਸ ਆਈ ਦੇ ਉਮੀਦਵਾਰ ਨੇ। ਇਹ ਬਹੁਤ ਹੀ ਜ਼ਿਆਦਾ ਸੂਝਵਾਨ ਪੜ੍ਹੇ ਲਿਖੇ ਨੇ, ਮਿਹਨਤੀ ਨੇ। ਅਸੀਂ ਵਾਰਡ ਨੰਬਰ 4 ਅਤੇ ਪੂਰੇ ਘਨੌਰ ਦੀ ਤਰੱਕੀ ਲਈ, ਪੂਰੀ ਸਾਫ਼ ਸਫਾਈ ਲਈ, ਉਹਦੇ ਵਿਕਾਸ ਕਾਰਜਾਂ ਦੇ ਲਈ ਮੇਰੇ ਮਾਤਾ ਜੀ ਨੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਇਸ ਵਾਰ ਜਿਤਾਓ।